ऑलराइट, सो आज दिस वीडियो में थोड़ा को इन्फॉर्मेशन शेयर करने जा रहे हैं, बट वी गोना डीप डाइव इनटू माई मैमरीज, क्योंकि मेरी लाइफ 'ਚ कुछ इधर स्पैसिफिक इंसिडेंट्स ਸੀਗੇ ਜਿਹਦੇ ਕਰਕੇ ਮੇਰੀ ਲਾਈਫ ਨੇ ਕਾਫੀ ਵੱਡਾ ਟਰਨਿੰਗ ਪੁਆਇੰਟ ਲਿਆ। ਸੋ ਜਿਹੜਾ ਇਨਸਾਨ ਤੁਸੀਂ ਅੱਜ ਕੈਮਰੇ ਮੂਹਰੇ ਦੇਖਦੇ ਹੋ, ਮੈਂ ਕਦੇ ਉਹ ਸੀਗਾ ਹੀ ਨਹੀਂ। ਆ ਵਾਸ ਲਾਈਕ ਟੋਟਲ ਇੰਟਰੋਵਰਟ, ਵੈਰੀ ਸ਼ਾਈ ਪਰਸਨ। ਠੀਕ ਹੈ ਜੀ, ਮੈਂ ਬਿਲਕੁਲ ਵੀ ਕੌਨਫੀਡੈਂਟ ਨਹੀਂ ਹੁੰਦਾ ਸੀਗਾ। ਐਂਡ ਕੁਛ ਲਾਈਫ ਦੇ ਵਿੱਚ ਜਾਣੇ ਇੱਦਾਂ ਦੇ ਇੰਸੀਡੈਂਟਸ ਹੋਏ, ਠੀਕ ਹੈ ਜੀ, ਜਿਹੜੇ ਕਿ ਆਮ ਸ਼ੋਰ ਹਰ ਕਿਸੇ ਦੇ ਡੇਲੀ ਲਾਈਫ 'ਚ ਇਹ ਚੀਜ਼ਾਂ ਹੁੰਦੀਆਂ ਹੋਣੀਆਂ, ਬਟ ਮੇ ਬੀ ਤੁਸੀਂ ਨੋਟਿਸ ਨਾ ਕਰਦੇ ਹੋ। ਸੋ ਇਸ ਵੀਡੀਓ ਦਾ ਉਹੀ ਮੋਟਿਵ ਹੈ, ਮੈਂ ਤੁਹਾਨੂੰ ਆਪਣੇ ਇੰਸੀਡੈਂਟ ਸ਼ੇਅਰ ਕਰਾਂ, ਮੇ ਬੀ ਤੁਹਾਨੂੰ ਰਿਅਲਾਈਜ਼ ਹੋਵੇ ਕਿ ਤੁਹਾਡੀ ਵੀ ਲਾਈਫ 'ਚ ਇੱਦਾਂ ਦੇ ਕੁਛ ਮੂਵਮੈਂਟਸ ਹੈਗੇ, ਕੁਛ ਇੰਸੀਡੈਂਟਸ ਹੈਗੇ ਜਿਹੜੇ ਕਿ ਤੁਹਾਨੂੰ ਇਸ਼ਾਰਾ ਕਰ ਰਿਹਾ ਬਈ ਇਸ ਡਾਇਰੈਕਸ਼ਨ 'ਚ ਆਪਾਂ ਅੱਗੇ ਵਧਣਾ, ਜਾਂ ਫਿਰ ਆਪਾਂ ਇੱਦਾਂ ਕਰਨਾ, ਜਾਂ ਫਿਰ ਸਾਡੀ ਇਹ ਸਕਿੱਲਸ ਆ। ਕਿਉਂਕਿ ਬੰਦੇ ਨੂੰ ਰਿਅਲਾਈਜ਼ ਨਹੀਂ ਹੁੰਦਾ, ਬੰਦਾ ਡੇਲੀ ਲਾਈਫ 'ਚ ਆਪਣੇ ਕੰਮ ਕਰਦਾ ਰਹਿਣਾ, ਬਟ ਛੋਟੀ ਚੀਜ਼ਾਂ ਅਗਰ ਤੁਸੀਂ ਮਿਸ ਆਊਟ ਕਰ ਜਾਓਗੇ, ਉਹਨਾਂ 'ਤੇ ਧਿਆਨ ਨਹੀਂ ਦਿਓਗੇ, ਤਾਂ ਮੇ ਬੀ ਤੁਹਾਨੂੰ ਲਾਈਫ 'ਚ ਕੀ ਕਰਨਾ, ਅੱਗੇ ਕਿੱਦਾਂ ਕਰਨਾ, ਕਿਹੜੇ ਤੁਹਾਡੇ ਸਟਰੈਂਥਸ ਆ, ਕੀ ਹੈਗਾ, ਉਹ ਤੁਹਾਨੂੰ ਚੀਜ਼ਾਂ ਰਿਅਲਾਈਜ਼ ਹੋਣ 'ਚ ਟਾਈਮ ਲੱਗ ਜਾਵੇ। ਐਂਡ ਆਈ ਡੋਂਟ ਵਾਂਟ ਦੈਟ। ਠੀਕ ਹੈ ਜੀ, ਅਤੇ ਇਸ ਵੀਡੀਓ 'ਚ ਮੈਂ ਉਹੀ ਤੁਹਾਡੇ ਨਾਲ ਚੀਜ਼ਾਂ ਸ਼ੇਅਰ ਕਰੂੰਗਾ, ਐਂਡ ਬਹੁਤ ਇੰਟਰਸਟਿੰਗ ਹੋਣ ਵਾਲੀਆਂ, ਟਰਸਟ ਮੀ। ਅਤੇ ਵਿਦਾਊਟ ਵੇਸਟਿੰਗ ਮਚ ਟਾਈਮ, ਲੈਟਸ ਸਟਾਰਟ ਦ ਵੀਡੀਓ। Being a 90s kid and growing up in a middle class family was kind of interesting, ਕਿਉਂਕਿ ਜਦੋਂ ਮੈਂ ਛੋਟਾ ਸੀਗਾ ਨਾ, ਜਿਹੜਾ ਮੇਰਾ ਚਾਈਲਡਹੁੱਡ ਸੀਗਾ, ਬੇਸਿਕਲੀ ਉਸ ਟਾਈਮ 'ਤੇ ਕੰਪਿਊਟਰਸ, ਫੋਨਸ, ਇੰਟਰਨੈਟ ਨਹੀਂ ਸੀਗੇ ਘਰ, ਮਤਲਬ ਇੰਟਰੋਡਿਊਸ ਵੀ ਹੋਣੇ ਬਾਅਦ ਸ਼ੁਰੂ ਹੋਏ ਸੀਗੇ ਜਦੋਂ ਮੇਰਾ ਚਾਈਲਡਹੁੱਡ ਸੀ ਬੇਸਿਕਲੀ। ਠੀਕ ਹੈ, ਅਤੇ ਆਪਾਂ ਗਲੀਆਂ 'ਚ ਖੇਡੀ ਦਾ ਸੀ, ਸਕੂਲੋਂ ਆ ਕੇ ਬਸ ਉਹੀ ਲਾਈਫ ਸੀਗੀ ਬਈ ਸਕੂਲ ਚਲੇ ਗਏ, ਆ ਗਏ, ਬਸ ਦੁਪਹਿਰੇ ਖੇਡਣ ਚਲੇ ਗਏ, ਸ਼ਾਮ ਨੂੰ ਹਨੇਰਾ ਨਹੀਂ ਪੈਂਦਾ ਤਾਂ ਕਿਸੇ ਦੀ ਮੰਮੀ ਨਹੀਂ ਬੁਲਾਉਣ ਆਉਂਦੀ ਕੰਨ ਤੋਂ ਫੜ ਕੇ, ਬੰਦਾ ਘਰੇ ਨਹੀਂ ਪਹੁੰਚਦਾ ਸੀਗਾ। ਇਹ ਸੀਗਾ ਆਪਣਾ ਚਾਈਲਡਹੁੱਡ। ਫਿਰ ਹੌਲੀ ਜਦੋਂ ਮੈਂ ਆਈ ਥਿੰਕ ਮੈਂ ਅਰਾਊਂਡ 7th ਔਰ 8th ਦੇ ਵਿੱਚ ਨਾ, ਉਸ ਵੇਲੇ ਮੋਡਰਨਾਈਜੇਸ਼ਨ ਅਚਾਨਕ ਤੋਂ ਹੀ ਆ ਗਈ। ਮਤਲਬ ਹਰ ਕਿਸੇ ਦੇ ਘਰ ਕੰਪਿਊਟਰ ਹੋ ਗਿਆ, ਘਰ ਇੰਟਰਨੈਟ, ਫੋਨ, ਇਹ ਸਾਰੀਆਂ ਚੀਜ਼ਾਂ ਅਚਾਨਕ ਤੋਂ ਇੰਟਰੋਡਿਊਸ ਹੋ ਗਈਆਂ, ਤਾਂ ਇੰਨੀ ਜ਼ਿਆਦਾ ਫੈਲ ਗਈਆਂ ਵੀ ਨਿਆਣਿਆਂ ਨੇ ਘਰੋਂ ਬਾਹਰ ਨਿਕਲਣਾ ਬੰਦ ਕਰ ਦਿੱਤਾ। ਸਾਰੇ ਨਿਆਣਿਆਂ ਦੇ ਘਰੇ ਕੰਪਿਊਟਰ, ਸਾਰੇ ਨਿਆਣਿਆਂ ਦੇ ਘਰੇ ਗੇਮਾਂ, ਫਿਲਮਾਂ, ਗਾਣੇ, ਇੰਟਰਨੈਟ, ਉਹ ਤਾਂ ਮਤਲਬ ਜ਼ਮਾਨੇ ਹੋਰ ਸੀ। ਉਸ ਦਿਨ ਤੋਂ ਬਈ ਮਤਲਬ ਦੁਨੀਆ ਨੇ ਹੋਰ ਹੀ ਰੁੱਖ ਲੈ ਲਿਆ। ਸੋ ਲਾਈਕ ਐਵਰੀਬਡੀ ਐਲਸ, ਮੈਂ ਵੀ ਕੰਪਿਊਟਰ 'ਤੇ ਟਾਈਮ ਬਿਤਾਉਣਾ ਸ਼ੁਰੂ ਕਰ ਦਿੱਤਾ। ਐਂਡ ਹੌਲੀ ਮੈਨੂੰ ਰਿਅਲਾਈਜ਼ ਹੋਇਆ ਵੀ ਮੈਂ ਕੰਪਿਊਟਰ ਦੇ ਵਿੱਚ ਮੇਰਾ ਬਹੁਤ ਜ਼ਿਆਦਾ ਇੰਟਰਸਟ ਆ, ਕੀਨ ਇੰਟਰਸਟ ਆ। ਮੈਂ ਆਵਰਸ ਐਂਡ ਆਵਰਸ ਕੰਪਿਊਟਰ 'ਤੇ ਬੈਠੇ ਰਹਿਣਾ। ਇੱਕ ਤਾਂ ਇਹ ਸੀ ਵੀ ਨਵੀਂ ਚੀਜ਼ ਇੰਟਰੋਡਿਊਸ ਹੋ ਗਈ ਸੀਗੀ, ਠੀਕ ਹੈ ਜੀ, ਸਾਡੀ ਲਾਈਫ ਦੇ ਵਿੱਚ, ਜਿਹੜੀ ਵੀ ਕਿ ਕਾਫੀ ਜ਼ਿਆਦਾ ਇੰਟਰਸਟਿੰਗ ਸੀਗੀ। ਐਂਡ ਦੂਜੀ ਚੀਜ਼ ਇਹ ਸੀ ਕਿ ਬਈ ਹੌਲੀ ਨਾ ਦੋਸਤੀ ਯਾਰੀ ਘੱਟ ਗਈ ਬਾਹਰ। ਆਪਣੇ ਜਿੱਦਾਂ ਆਪਾਂ ਬਚਪਨ ਤੋਂ ਖੇਡਦੇ ਸੀ ਆਪਣੇ ਮਹੱਲੇ ਦੇ ਵਿੱਚ, ਹੌਲੀ ਲੋਕਾਂ ਨੇ ਉਹਨੂੰ ਥੋੜ੍ਹਾ ਬੁਲਾਉਣਾ ਘੱਟ ਵੱਧ ਕਰ ਦਿੱਤਾ। ਆਈ ਡੋਂਟ ਨੋ ਵਾਈ, ਮੇ ਬੀ ਮੈਂ ਇੰਨਾ ਜ਼ਿਆਦਾ ਕੂਲ ਨਹੀਂ ਰਿਹਾ ਸੀਗਾ ਹੁਣ, ਕਿਉਂਕਿ ਹੁਣ ਬਾਹਰ ਖੇਡਣ ਤੋਂ ਬਾਅਦ ਜਦੋਂ ਕੰਪਿਊਟਰ ਦੀ ਦੁਨੀਆ ਤੁਸੀਂ ਐਂਟਰ ਹੋਏ ਹੋ, ਹੈ ਨਾ, ਹੁਣ ਕੰਪਿਊਟਰ ਦਾ ਜ਼ਮਾਨਾ ਆ ਗਿਆ, ਮੇ ਬੀ ਮੈਂ ਇੰਨਾ ਜ਼ਿਆਦਾ ਕੂਲ ਨਹੀਂ ਰਿਹਾ ਸੀਗਾ। ਸੋ ਮੇਰੇ ਦੋਸਤ ਯਾਰੀ ਸਭ ਕੁਝ ਘੱਟ ਗਿਆ, ਐਂਡ ਕੰਪਿਊਟਰ ਮੇਰਾ ਇੱਕ ਦੋਸਤ ਬਣ ਗਿਆ। ਮੈਂ ਉਹਦੇ 'ਤੇ ਬਹੁਤ ਟਾਈਮ ਕਰਾਇਆ ਹੈ ਨਾ, ਬਹੁਤ ਚੀਜ਼ਾਂ ਸਿੱਖੀਆਂ, ਹੈ ਨਾ। ਮਤਲਬ ਮੈਂ ਐਕਸਟਰਾਆਰਡੀਨਰੀ ਕਰ ਰਿਹਾ ਸੀਗਾ ਕੰਪਿਊਟਰ ਦੀ ਦੁਨੀਆ 'ਚ, ਅਗਰ ਮੈਂ ਕਹਾਂ ਮਤਲਬ ਮੈਂ ਜਿਹੜੀ ਦੁਨੀਆ ਦੇਖੀ ਸੀ ਉਸ ਹਿਸਾਬ ਨਾਲ, ਇੱਦਾਂ ਐਕਚੁਅਲ ਦੇ ਵਿੱਚ ਨਹੀਂ ਕਹਿ ਰਿਹਾ ਮੈਂ, ਜਿਹੜੀ ਮੇਰੇ ਦਿਮਾਗ 'ਚ ਮੇਰੀ ਜਿਹੜੀ ਦੁਨੀਆ ਸੀ, ਮੇਰਾ ਮੁਹੱਲਾ, ਮੇਰਾ ਸਕੂਲ, ਮੇਰੀ ਗਲੀ, ਮੇਰੀ ਨਿੱਕੀ ਦੁਨੀਆ ਸੀ, ਉਸ ਹਿਸਾਬ ਨਾਲ ਮੈਂ ਥੋੜ੍ਹਾ ਐਕਸਟਰਾਆਰਡੀਨਰੀ ਕਰ ਰਿਹਾ ਸੀਗਾ ਉਹਦੇ ਵਿੱਚ। ਸੋ ਹੌਲੀ ਕੀ ਹੋਇਆ ਬਈ, ਆਈ ਰਿਮੈਂਬਰ ਆਪਾਂ ਨਾ ਸਾਰੇ ਕੋਲ ਫੋਨ ਆ ਗਏ, ਇੰਟਰਨੈਟ ਆ ਗਿਆ, ਸਭ ਕੁਛ ਆ ਗਿਆ। ਮੇਰਾ ਇੰਟਰਸਟ ਕਾਫੀ ਟੈਕਨੋਲੋਜੀ ਨਾਲ ਬਣ ਗਿਆ ਸੀਗਾ ਵੀ। ਆਈ ਰਿਮੈਂਬਰ ਉਦੋਂ ਕਲੈਸ਼ ਆਫ ਕਲੈਨਸ ਕਰਕੇ ਗੇਮ ਹੁੰਦੀ ਸੀ, ਆਮ ਸ਼ੋਰ ਅੱਜ ਵੀ ਹੋਣੀ ਆ। ਆਪਾਂ ਬਹੁਤ ਜ਼ਿਆਦਾ ਖੇਡਦੇ ਸੀਗੇ, ਬਹੁਤ ਜ਼ਿਆਦਾ, ਠੀਕ ਆ, ਲਾਈਕ 8-8, 10-10 ਘੰਟੇ ਦਿਨ 'ਚ ਖੇਡਦੇ ਨਹੀਂ ਆਪਾਂ। ਅਤੇ ਆਪਾਂ ਉਦੋਂ ਇੰਨੀ ਗੇਮ ਖੇਡੀ ਦੀ ਸੀਗੀ। ਅਤੇ ਮੈਨੂੰ ਯਾਦ ਆ ਮੇਰੇ ਵੱਡਾ ਭਰਾ, ਠੀਕ ਆ, ਸਾਹਿਲ ਭਾਜੀ, ਐਂਡ ਉਹ ਇੱਕ ਦਿਨ ਮੇਰੇ ਘਰੇ ਆਏ ਸ਼ਾਮੀ ਜਿਹਾ, ਅਤੇ ਉਹ ਨਾ ਗੇਮ ਖੇਡ ਰਹੇ ਸੀ। ਉਹਨਾਂ ਦੇ ਜਿੱਦਾਂ ਗੇਮ ਦੇ ਵਿੱਚ ਕੋਇਨਸ ਐਂਡ ਜੈਮਸ ਐਂਡ ਆਲ ਸਭ ਕੁਛ ਹੁੰਦਾ ਨਾ, ਉਹਨਾਂ ਦੇ ਇੱਦਾਂ ਮੈਕਸ ਆਊਟ ਹੋ ਰੱਖੇ, ਅਨਲਿਮਿਟਿਡ, ਮਤਲਬ ਖਤਮ ਹੀ ਹੋ ਰਿਹਾ, 999999। ਐਂਡ ਉਹ ਚੀਜ਼ ਮੈਨੂੰ ਇੰਨੀ ਜ਼ਿਆਦਾ ਫੈਸੀਨੇਟਿੰਗ ਲੱਗੀ ਨੇ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬਈ ਇਹ ਕਿੱਦਾਂ? ਕਹਿੰਦੇ ਕਿ ਇਹ ਵੀ ਹੁੰਦਾ ਹਿਸਾਬ ਕਿਤਾਬ, ਇਹ ਹੈ ਕਿ ਤੈਨੂੰ ਨਹੀਂ ਪਤਾ ਲੱਗਣਾ। ਬਸ ਉਹਨਾਂ ਨੇ ਇੰਨੀ ਜਿਹੀ ਗੱਲ ਕਹਿ ਕੇ ਚੱਲ ਗਏ, ਛੇੜ ਕੇ ਜਿਹਾ। ਐਂਡ ਬਈ ਮੈਂ ਤਾਂ ਹੋ ਗਿਆ ਪਾਗਲ ਉਹਦੇ ਪਿੱਛੇ। ਮੈਂ ਕਿਹਾ ਵੀ ਇਹ ਕਿੱਦਾਂ ਹੋ ਸਕਦਾ ਵੀ ਉਹਨਾਂ ਨੇ ਕਰ ਲਿਆ। ਹੁਣ ਕਾਇੰਡ ਛੋਟਾ ਜਿਹਾ ਚੈਲੰਜ ਮਿਲ ਗਿਆ ਸੀ ਮੈਨੂੰ, ਅਤੇ ਮੈਂ ਕਿਹਾ ਨਹੀਂ ਵੀ ਮੈਂ ਕਰਨਾ। ਉਸ ਵੇਲੇ ਕੀ ਹੁੰਦਾ ਸੀਗਾ, ਉਸ ਵੇਲੇ ਆਪਾਂ 3G ਡੋਂਗਾ ਲਗਾ ਕੇ ਇੰਟਰਨੈਟ ਚਲਾਈਦਾ ਸੀਗਾ। ਕੰਪਿਊਟਰ ਵੀ ਬੜੇ ਬੇਸਿਕ ਸੀ, 2GB ਰੈਮ ਕੰਪਿਊਟਰ 'ਚ ਆਉਂਦਾ ਸੀ। ਤਾਂ ਮਹਾਰਾਜ ਮੈਂ ਕਹਿੰਦਾ ਉਸ ਤੋਂ ਉੱਤੇ ਕੋਈ ਚੀਜ਼ ਨਹੀਂ ਹੁੰਦੀ ਸੀਗੀ, ਠੀਕ ਆ। 512 MB ਦੀ ਰੈਮ ਵਾਲੇ ਕੰਪਿਊਟਰ ਵੀ ਚੱਲਦੇ ਸੀਗੇ ਉਸ ਟਾਈਮ 'ਤੇ। ਅੱਜ ਦੇ ਟਾਈਮ ਕਿਸੇ ਨੂੰ ਪੁੱਛ ਲਓ, ਲੋਕ 32 GB ਰੈਮ ਪਾਈ ਫਿਰਦੇ ਨੇ। ਸੋ ਉਹ ਜ਼ਮਾਨੇ ਦੀ ਗੱਲ ਕਰ ਰਿਹਾ ਮੈਂ। ਐਂਡ ਉਸ ਵੇਲੇ XT ਡਿਵੈਲਪਰਸ ਕਰਕੇ ਵੈਬਸਾਈਟ ਹੁੰਦੀ ਸੀ, ਐਂਡ ਮੈਂ ਉਹਨੂੰ ਬਹੁਤ ਫੋਲੋ ਕਰਦਾ ਸੀਗਾ। ਅਗਰ ਤੁਸੀਂ ਕੁਛ ਕਰ ਰਹੇ ਹੋ ਨਾ ਲਾਈਫ ਦੇ ਵਿੱਚ, ਜਿੱਦਾਂ ਮਤਲਬ ਤਬਾਹੀ ਜੀ ਕਰਨੀ ਚਾਹੁੰਦੇ ਤੁਸੀਂ ਉਸ ਟਾਈਮ 'ਤੇ, ਹੈ ਨਾ, ਤਬਾਹੀ ਦਾ ਮਤਲਬ ਹੈਗਾ ਫੋਨ ਰੂਟ ਕਰਨਾ। ਬੇਸਿਕਲੀ ਫੋਨ ਰੂਟ ਕਰਨਾ ਵਾਜ਼ ਵੈਰੀ ਬਿਗ ਡੀਲ ਉਸ ਟਾਈਮ 'ਤੇ, ਠੀਕ ਆ। ਤੁਸੀਂ ਫੋਨ ਰੂਟ ਕਰਨਾ, XT ਡਿਵੈਲਪਰਸ ਵਰਗੀਆਂ ਵੈਬਸਾਈਟ ਨੂੰ ਜਾ ਕੇ ਤੁਸੀਂ ਫੋਲੋ ਕਰੋਗੇ, ਤੁਹਾਨੂੰ ਹਰ ਇੱਕ ਮੋਬਾਈਲ, ਹਰ ਇੱਕ ਕੰਪਿਊਟਰ ਬਾਰੇ ਸਾਰੀ ਇਨਫੋਰਮੇਸ਼ਨ ਮਿਲਦੀ ਸੀ। ਸੋ ਕਰਾਂਦੇ ਮੈਨੂੰ ਪਤਾ ਲੱਗ ਗਿਆ ਵੀ ਫੋਨ ਰੂਟ ਹੁੰਦਾ ਹੈ ਤਾਂ ਉਹਦੇ ਨਾਲ ਆਹ ਪ੍ਰਿਵਿਲੇਜਸ ਖੁੱਲ ਜਾਂਦੀ ਐਂਡਰੋਇਡ ਫੋਨ 'ਤੇ, ਐਂਡ ਗੇਮ ਹੈਕ ਹੋ ਜਾਂਦੀ ਆ। ਮੈਂ ਉਹ ਸਾਰੀਆਂ ਚੀਜ਼ਾਂ ਕੀਤੀਆਂ। ਬਸ ਉੱਥੋਂ ਇੱਕ ਤੋਂ ਅੱਗੇ ਕੜੀ ਜੁੜਦੀ ਗਈ, ਐਂਡ ਮੈਂ ਟੈਕਨੋਲੋਜੀ ਮੈਂ ਜਿੰਨੀਆਂ ਚੀਜ਼ਾਂ ਕਰ ਸਕਦੇ ਸਾਰੀਆਂ ਕਰ ਦਿੱਤੀਆਂ। ਆਪਣੇ ਫੋਨ 'ਤੇ, ਘਰਦਿਆਂ ਦੇ ਫੋਨ 'ਤੇ, ਦੋਸਤਾਂ ਯਾਰਾਂ ਦੇ ਫੋਨ 'ਤੇ, ਮੁਹੱਲੇ ਵਾਲਿਆਂ ਦੇ ਫੋਨ 'ਤੇ, ਕੰਪਿਊਟਰ 'ਤੇ, ਲੈਪਟਾਪ 'ਤੇ, ਮਤਲਬ ਇਹਦਾ ਹਾਰਡਵੇਅਰ ਉੱਧਰ ਪਾਤਾ, ਉਹਦਾ ਇੱਧਰ ਕਰਤਾ, ਇਹਦਾ ਫਰਮਵੇਅਰ ਚੇਂਜ ਕਰਤਾ, ਇਹਦਾ ਸਭ ਕੁਛ ਜੋ ਕੁਛ ਹੋ ਸਕਦਾ ਸੀ ਪੋਸੀਬਲ, ਐਵਰੀ ਪੋਸੀਬਲ ਥਿੰਗ। ਇੱਕ ਫੋਨ, ਡੈਡ ਫੋਨ ਨੂੰ ਜਿੰਦਾ ਕਰਤਾ, ਜਿੰਦਾ ਫੋਨ ਨੂੰ ਖਰਾਬ ਕਰਤਾ, ਬਹੁਤ ਕੁਛ ਕੀਤਾ, ਸਭ ਕੁਛ ਕਰਤਾ। ਮਤਲਬ ਉੱਥੋਂ ਉਸ ਜਿਹੜਾ ਪੁਆਇੰਟ ਸੀਗਾ ਨਾ, ਜਿੱਥੋਂ ਮੈਨੂੰ ਗੇਮ ਦਿਖਾ ਕੇ ਗਏ
ਕਿ ਬਈ ਇੱਦਾਂ ਕਰਕੇ ਇੰਨੇ ਜੈਮਸ ਹੋਏ ਪਏ ਆਪਣੇ, ਹੈ ਨਾ। ਅਤੇ ਉਸ ਦਿਨ ਤੋਂ ਮੈਨੂੰ ਚੁੱਲ੍ਹ ਜਿਹੀ ਮਚੀ ਵੀ ਇਹ ਮੈਂ ਕਰਕੇ ਦੇਖਾਂ ਇਹ ਕਿੱਦਾਂ ਹੁੰਦਾ ਯਾਰ, ਇਹ ਮੈਂ ਕਰਨਾ ਆ। ਅਤੇ ਉਸ ਟਾਈਮ 'ਤੇ ਆਈ ਰਿਮੈਂਬਰ ਲੋਕੀ ਐਪਲ ਆਈ ਡੀ, ਜਿਹੜੀ ਆਪਾਂ ਅੱਜ ਐਪਲ ਦਾ ਆਈਫੋਨ ਵਰਤਦੇ ਹਾਂ ਨਾ, ਅਤੇ ਆਪਾਂ ਐਪਲ ਆਈ ਡੀ ਬਣਾਉਣਾ, ਯੂਜ਼ਰ ਨੇਮ ਪਾਸਵਰਡ ਟੂ ਲੌਗ ਇਨ ਟੂ ਯਰ ਐਪਲ ਆਈ ਡੀ ਟੂ ਯੂਜ਼ ਫੇਸ ਟਾਈਮ ਐਂਡ ਸਟੱਫ। ਲੋਕੀ ਇਹ ਵੀ ਦੁਕਾਨਾਂ 'ਤੇ ਜਾਂਦੇ ਸੀ, 200 ਰੁਪਏ ਦੇ ਕੇ ਆਈ ਡੀ ਬਣਵਾਉਂਦੇ ਸੀ ਐਪਲ ਦੀ। ਇਹ ਮੈਂ ਉਸ ਟਾਈਮ ਦੀ ਗੱਲ ਕਰ ਰਿਹਾ। ਆਈ ਥਿੰਕ ਮੈਂ ਉਦੋਂ ਅਰਾਊਂਡ 7ਵੀਂ 8ਵੀਂ 'ਚ ਸੀਗਾ, ਅੱਜ ਤੋਂ 10 ਸਾਲ ਪਹਿਲਾਂ ਦੀ ਗੇਮ ਹੋ ਗਈ, ਠੀਕ ਹੈ। ਅਤੇ ਉਸ ਟਾਈਮ ਦੀ ਗੱਲਾਂ ਕਰ ਰਿਹਾ ਮੈਂ। ਅਤੇ ਇਹ ਮੇਰੇ ਸੀਗਾ ਕੀ ਪੁਆਇੰਟ, ਟਰਨਿੰਗ ਪੁਆਇੰਟ, ਜਿਹੜਾ ਕਿ ਮੈਨੂੰ ਟੈਕਨੋਲੋਜੀ ਦੇ ਕੁਝ ਜ਼ਿਆਦਾ ਹੀ ਅੱਗੇ ਲੈ ਗਿਆ, ਜਿਹਦੇ ਕਰਕੇ ਕਿ ਮੈਨੂੰ ਮਤਲਬ ਕਾਇੰਡ ਚੈਲੰਜ ਜਿਹਾ ਮਿਲ ਗਿਆ ਸੀਗਾ। ਉਹਦੇ ਕਰਕੇ ਮੈਂ ਹਰ ਇੱਕ ਚੀਜ਼ ਦੇ ਵਿੱਚ ਫਿਰ ਮੈਂ ਇੱਕ ਚੀਜ਼ ਕਰਕੇ ਦੇਖੀ, ਮੈਂ ਕਿਹਾ ਬਈ ਆਹ ਹੋਈ ਤਾਂ ਆ ਵੀ ਹੋ ਜਾਏਗੀ, ਫਿਰ ਆ ਵੀ ਹੋ ਜਾਏਗੀ, ਕਰਦੇ ਕਰਾਂਦੇ ਸਭ ਕੁਛ ਹੀ ਮੈਂ ਕਰਨਾ ਸ਼ੁਰੂ ਕਰਤਾ ਐਂਡ ਉਹ ਸਾਰੀ ਚੀਜ਼ਾਂ ਹੋਣ ਲੱਗ ਗਈਆਂ। ਫਿਰ ਉਸ ਤੋਂ ਬਾਅਦ ਇਹ ਸੀਗੀ ਮੇਰੀ ਜਿਹੜੀ ਕਿ ਮੇਰੀ ਇੰਟਰੋਡਕਸ਼ਨ ਸੀਗੀ ਟੈਕਨੋਲੋਜੀਜ਼ ਨਾਲ, ਇਹਨੂੰ ਮੈਂ ਕਹੂੰਗਾ ਇਹ ਮੇਰਾ ਉਹ ਪਾਰਟ ਸੀਗਾ ਲਾਈਫ ਦਾ ਜਿੱਥੇ ਮੈਂ ਟੈਕਨੋਲੋਜੀ ਨਾਲ ਇੰਟਰੋਡਿਊਸ ਹੋਇਆ, ਨਾਟ ਜਸਟ ਬੇਸਿਕ ਥਿੰਗ ਬਟ ਐਡਵਾਂਸਡ ਲੈਵਲ 'ਤੇ। ਅਤੇ ਜਿਹੜਾ ਸੈਕਿੰਡ ਇੰਸੀਡੈਂਟ ਸੀਗਾ ਉਹ ਸੀਗਾ ਇੰਟਰਨੈਟ ਦੀ ਦੁਨੀਆ 'ਚ ਪੈਸੇ ਕਮਾਉਣ ਦੇ ਰਿਲੇਟਿਡ। ਹੁਣ ਉਸ ਟਾਈਮ 'ਤੇ ਇਹ ਚੀਜ਼ਾਂ ਰੀਅਲਿਸਟਿਕ ਨਹੀਂ ਸੀਗੀਆਂ। ਇੰਟਰਨੈਟ ਤੋਂ ਤੁਸੀਂ ਪੈਸੇ ਕਮਾ ਸਕਦੇ ਹੋ ਵਾਸ ਨਾਟ ਈਵਨ ਏ ਥਿੰਗ, ਐਟਲੀਸਟ ਇਨ ਮਾਈ ਸਿਟੀ ਹੁਸ਼ਿਆਰਪੁਰ, ਠੀਕ ਹੈ ਜੀ, ਜਿਹੜੇ ਕਿ ਪੰਜਾਬ 'ਚ ਆ PB07 ਦੁਆਬੇ ਦੇ ਵਿੱਚ ਆਪਣਾ ਪੈਂਦਾ ਹੁਸ਼ਿਆਰਪੁਰ, ਜ਼ਿਲ੍ਹਾ ਵੀ ਹੈ, ਸਿਟੀ ਵੀ ਹੈ, ਸਭ ਕੁਛ ਹੈ। ਮੈਂ ਇਸ ਕਰਕੇ ਦੱਸ ਰਿਹਾ ਤਾਂ ਕਿ ਜਿਹੜੇ ਬੰਦੇ ਵੀਡੀਓ ਦੇਖ ਰਹੇ ਰਿਲੇਟ ਕਰ ਸਕਣ ਕਿ ਬਈ ਬੈਕ ਦੈਨ ਅੱਜ ਤੋਂ 8-10 ਸਾਲ ਪਹਿਲਾਂ ਇੰਟਰਨੈਟ ਤੋਂ ਪੈਸੇ ਕਮਾਉਣਾ ਮੇਰੀ ਸਿਟੀ ਦੇ ਵਿੱਚ ਵਾਸ ਨਾਟ ਈਵਨ ਏ ਥਿੰਗ, ਠੀਕ ਹੈ ਜੀ। ਉਸ ਟਾਈਮ 'ਤੇ ਆ ਰਿਮੈਂਬਰ ਮੈਂ ਇੱਦਾਂ ਹੀ ਨਾ ਸਕੂਲੋਂ ਆ ਕੇ ਸਾਈਕਲ ਚਲਾ ਰਿਹਾ ਸੀਗਾ, ਠੀਕ ਹੈ ਜੀ, ਆਪਣੇ ਗਲੀ ਮੁਹੱਲੇ ਦੇ ਵਿੱਚ। ਐਂਡ ਆਪਣੇ ਥੋੜ੍ਹੇ ਮੇਰੇ ਘਰ ਤੋਂ ਦੂਰ ਇੱਕ ਗਲੀ ਦੇ ਵਿੱਚ ਆਪਣਾ ਯਾਰ ਦੋਸਤ ਸੀਗਾ, ਇੱਕ ਪੁਲਕਿਤ ਨਾਮ ਦਾ ਮੁੰਡਾ ਸੀਗਾ ਬੇਸਿਕਲੀ, ਹੈ ਨਾ। ਉਹਨੇ ਨਾ ਮੈਨੂੰ ਇੱਕ ਚੀਜ਼ ਦੱਸੀ, ਉਹਨੇ ਕੋਈ ਐਪ ਜੀ ਪਾਈ ਸੀ ਆਪਣੇ ਐਂਡਰੋਇਡ ਫੋਨ 'ਤੇ, ਕਹਿੰਦਾ ਵੀ ਜੇ ਤੂੰ ਵੀ ਇਹ ਪਾਏਂਗਾ, ਇੱਥੇ ਕੁਛ ਐਡਸ ਦੇਖੇਗਾ ਜਾਂ ਇੱਥੋਂ ਕੁਛ ਐਪਸ ਇੰਸਟਾਲ ਕਰੇਗਾ ਤਾਂ ਤੈਨੂੰ ਪੈਸੇ ਆਏਂਗੇ ਐਂਡ ਉਹਦੇ ਨਾਲ ਤੂੰ ਫੋਨ ਰਿਚਾਰਜ ਕਰਾ ਸਕਦਾ। ਐਂਡ ਯੈਸ, ਬੈਕ ਦੈਨ ਆਪਾਂ ਸਾਰੇ ਕੂਪਨ ਲੈ ਕੇ ਫੋਨ ਰਿਚਾਰਜ ਕਰਾਉਂਦੇ ਸੀ, ਮੋਬਾਈਲ ਡਾਟਾ ਵੀ ਇੱਦਾਂ ਹੀ ਪਾਉਂਦੇ ਸੀ। ਉਸ ਵੇਲੇ ਇੱਦਾਂ ਨਹੀਂ ਹੁੰਦਾ ਸੀ ਜਿੱਦਾਂ ਹੁਣ ਆ ਗਿਆ ਜੀਓ ਅਨਲਿਮਿਟਿਡ ਪੋਸਟਪੇਡ ਪਲਾਨਸ ਚੱਲ ਰਹੇ, ਇੱਦਾਂ ਨਹੀਂ ਹੁੰਦਾ ਸੀਗਾ। ਸੋ ਮੈਨੂੰ ਉਹਨੇ ਇਹ ਚੀਜ਼ ਦੱਸੀ ਐਂਡ ਮੈਂ ਵਿਸ਼ਵਾਸ ਨਹੀਂ ਕੀਤੀ ਲਾਈਕ ਐਵਰੀਬਡੀ ਐਲਸ। ਫਿਰ ਉਹ ਮੈਨੂੰ ਆਪਣੇ ਘਰੇ ਲੈ ਕੇ ਗਿਆ, ਉਹਨੇ ਮੇਰੇ ਫੋਨ 'ਤੇ ਆਪਣੇ ਆਪ ਨੂੰ ਮਤਲਬ ਰੈਫਰ ਜਿਹਾ ਕੀਤਾ, ਐਪ ਇੰਸਟਾਲ ਕੀਤੀ, ਸਭ ਕੁਛ ਕੀਤਾ ਐਂਡ ਮੇਰੇ ਅਕਾਊਂਟ 'ਚ ਐਕਚੁਅਲੀ 10-20 ਰੁਪਏ ਆ ਗਏ ਐਂਡ ਉਹਦੇ ਨਾਲ ਮੈਂ ਰਿਚਾਰਜ ਕੀਤਾ, ਰਿਚਾਰਜ ਵੀ ਹੋ ਗਿਆ। ਅਤੇ ਉਸ ਦਿਨ ਮੈਂ ਆਈ ਰਿਮੈਂਬਰ ਉਹ ਚੀਜ਼ ਸਿੱਖ ਕੇ ਜਦੋਂ ਮੈਂ ਆਪਣੇ ਘਰੇ ਗਿਆ, ਬਈ ਮੈਂ ਤਾਂ ਮਤਲਬ ਫੈਸੀਨੇਟ ਹੋ ਚੁੱਕਾ ਸੀ ਉਸ ਚੀਜ਼ ਨੂੰ ਲੈ ਕੇ, ਬਈ ਇਹ ਵੀ ਪੋਸੀਬਲ ਚੀਜ਼ ਹੁੰਦੀ ਹੈ, ਕਿੱਦਾਂ ਹੋ ਸਕਦਾ ਹੈ ਨਾ। ਬਈ ਸਾਰੇ ਜਣੇ ਪੈਸੇ ਦਿੰਦੇ, ਕੂਪਨ ਲੈ ਕੇ ਰਿਚਾਰਜ ਕਰਾਉਂਦੇ ਐਂਡ ਇੱਥੇ ਆਪਾਂ 2-4 ਐਪਾਂ ਪਾਈਏ, ਵੀਡੀਓ ਐਡ ਸਿੱਖੀ ਕਿਸੇ ਹੋਰ ਤੋਂ ਐਪ ਪਾਈਏ ਐਂਡ ਪੈਸੇ ਬਣ ਰਹੇ। ਬਸ ਇੱਕ ਉਹ ਦਿਨ ਸੀਗਾ, ਉਸ ਦਿਨ ਤੋਂ ਮੈਨੂੰ ਪਤਾ ਲੱਗ ਗਿਆ, ਮੇਰੀ ਇੰਟਰੋਡਕਸ਼ਨ ਹੋ ਗਈ ਵੀ ਇੰਟਰਨੈਟ ਦੀ ਦੁਨੀਆ ਦੇ ਵਿੱਚ ਪੈਸੇ ਕਮਾਏ ਜਾ ਸਕਦੇ ਆ। ਹੁਣ ਇੰਸੀਡੈਂਟ ਤਾਂ ਬਹੁਤ ਛੋਟਾ ਸੀ, ਬਹੁਤ ਬੇਸਿਕ ਸੀ, ਬਟ ਉੱਥੋਂ ਹੀ ਮੇਰੀ ਲਾਈਫ ਸਟਾਰਟ ਹੋਈ ਇੰਟਰਨੈਟ ਦੀ ਦੁਨੀਆ 'ਚ ਪੈਸੇ ਕਮਾਉਣ ਵਾਲੀ। ਐਂਡ ਆਈ ਰਿਮੈਂਬਰ ਅੱਗੇ ਮੈਂ ਜਦੋਂ ਜਾ ਕੇ ਆਪਣੇ YouTube ਚੈਨਲਸ ਵਗੈਰਾ ਸਟਾਰਟ ਕੀਤੇ, ਸਭ ਕੁਛ ਕੀਤਾ, ਹੈ ਨਾ। ਅਤੇ ਉਦੋਂ ਮੈਂ ਇਸ ਲੈਵਲ 'ਤੇ ਪਹੁੰਚ ਗਿਆ ਸੀਗਾ ਇਸ ਚੀਜ਼ ਨੂੰ ਲੈ ਕੇ, ਇੰਟਰਨੈਟ ਦੀ ਦੁਨੀਆ 'ਚ ਪੈਸੇ ਕਮਾਉਣ ਨੂੰ ਲੈ ਕੇ, ਕਿ ਉਹੀ ਜਿਹੜੀ ਆਪਾਂ ਐਪਸ ਇੰਸਟਾਲ ਕਰਕੇ ਇੱਦਾਂ 10-20 ਰੁਪਏ ਦਾ ਰਿਚਾਰਜ ਕੀਤਾ ਸੀ ਨਾ, ਮੈਂ ਉੱਥੋਂ ਅਰਾਊਂਡ ਮਹੀਨੇ ਦੇ ਵਿੱਚ 20,000 ਰੁਪਏ ਕਮਾਇਆ ਸੀਗਾ ਰਿਚਾਰਜ ਦੇ ਨਾਮ 'ਤੇ। ਐਂਡ ਮੈਂ ਫਿਰ ਐਂ ਵੰਡ ਰਿਹਾ ਸੀ 500 1000 ਰੁਪਏ ਦਾ ਰਿਚਾਰਜ ਵੀ ਕਿਹਨੂੰ ਚਾਹੀਦਾ ਲੈ ਲਓ, ਕਿਉਂਕਿ ਉਹ ਸਿਰਫ ਰਿਚਾਰਜ ਹੀ ਦੇ ਸਕਦੀ ਸੀ, ਉਹ ਇੱਦਾਂ ਤੁਹਾਡੇ ਅਕਾਊਂਟ 'ਚ ਨਹੀਂ ਪੈਸੇ ਆ ਸਕਦੇ ਸੀ। ਪਰ ਮੈਂ ਉਸ ਲੈਵਲ 'ਤੇ ਪਹੁੰਚ ਗਿਆ ਸੀਗਾ ਉਸ ਚੀਜ਼ ਨੂੰ ਲੈ ਕੇ। ਐਂਡ ਮੇਰੇ YouTube ਚੈਨਲਸ ਮੈਂ ਸ਼ੁਰੂ ਕਰੇ ਸੀਗੇ 11ਵੀਂ ਕਲਾਸ 'ਚ ਆ ਗਏ, ਇੱਕ ਬਣਾਇਆ, ਸਕਰੀਨ ਰਿਕਾਰਡਿੰਗ ਵੀਡੀਓ ਪਾਈ, ਦੂਜੀ ਪਾਈ, ਦੂਜਾ ਚੈਨਲ, ਤੀਜਾ ਚੈਨਲ, ਫਿਰ ਕਰਦੇ ਕਰਾਂਦੇ ਇੱਕ ਫਾਈਨਲ ਆਪਣਾ ਟੈਕ ਚੈਨਲ ਹੋ ਗਿਆ ਸੀ ਜਿਹੜਾ ਥੋੜ੍ਹਾ ਪ੍ਰੋਫੈਸ਼ਨਲ ਲੈਵਲ ਦੇ ਸੀ, ਉੱਤੇ 100 ਵੀਡੀਓ 200 ਵੀਡੀਓ ਇੱਦਾਂ ਕਰਕੇ ਪਾਈਆਂ। YouTube ਇਵੈਂਟਸ 'ਤੇ ਗਏ, ਟੈਕਨੋਲੋਜੀ ਰਿਲੇਟਿਡ ਇਵੈਂਟਸ 'ਤੇ ਗਏ, ਜਿਹੜੇ ਕਿ ਸਾਨੂੰ ਨੋਕੀਆ ਦੇ ਇਵੈਂਟ 'ਤੇ ਮੈਂ ਗਿਆ ਸੀਗਾ ਇੱਕ, ਠੀਕ ਹੈ। ਬੇਸਿਕਲੀ ਮੈਂ ਹੁਸ਼ਿਆਰਪੁਰ ਤੋਂ ਬਾਹਰ ਨਿਕਲਿਆ ਪੰਜਾਬ 'ਚ, ਚੰਡੀਗੜ੍ਹ ਵਗੈਰਾ, ਐਂਡ ਉਸ ਤੋਂ ਬਾਅਦ ਮੈਂ ਅੱਗੇ ਨਿਕਲਿਆ ਦਿੱਲੀ, ਨੋਇਡਾ, ਗੁੜਗਾਉਂ, ਇਹ ਸਾਰੇ ਸ਼ਹਿਰਾਂ ਦੇ ਵਿੱਚ। ਐਂਡ ਇਹ ਸਾਰੀ ਜਿਹੜੀ ਚੀਜ਼ਾਂ ਨਾ ਉੱਥੋਂ ਹੀ ਸਟਾਰਟ ਹੋਈਆਂ। ਅਗਰ ਮੈਂ ਵਾਪਸ ਇਹਨੂੰ ਸਭ ਨੂੰ ਟਰੈਕ ਕਰਾਂ ਨਾ, ਵਾਪਸ ਕਿੱਥੇ ਜਾਂਦੀਆਂ ਚੀਜ਼ਾਂ, ਸਾਰੀਆਂ ਉਸੇ ਪੁਆਇੰਟ 'ਤੇ ਜਾਂਦੇ, ਉਸੇ ਇੰਸੀਡੈਂਟ 'ਤੇ ਵੀ ਜਿੱਥੋਂ ਮੈਨੂੰ ਪਤਾ ਲੱਗਿਆ ਵੀ ਇਹ ਵੀ ਹੁੰਦਾ ਵਾ, ਠੀਕ ਹੈ। ਕਿਉਂਕਿ ਉੱਥੋਂ ਫਿਰ ਮੈਂ ਅੱਗੇ YouTube ਵੀਡੀਓਜ਼ ਬਣਾਈਆਂ, ਚੈਨਲ ਖੋਲ੍ਹੇ, ਬਈ ਈਵੈਂਟਸ 'ਤੇ ਗਏ, ਵੀ ਸਪੋਂਸਰਸ਼ਿਪ ਵੀਡੀਓਜ਼ ਬਣਾਈਆਂ, YouTube ਤੋਂ ਪੈਸੇ ਕਮਾਏ। ਫਿਰ ਮੈਂ ਜਿਹੜੀ ਚੀਜ਼ ਤੁਸੀਂ ਅੱਜ ਕਰ ਰਹੇ ਹੋ, ਅੱਜ ਦੀ ਦੁਨੀਆ ਜਿਹੜੀ ਤੁਸੀਂ ਸੁਣਦੇ ਹੋ ਨਾ ਵੀ ਤੁਸੀਂ ਇਸ ਕੰਪਨੀ 'ਚ ਇਨਵੈਸਟ ਕਰੋ, ਇੱਦਾਂ ਕਰੋ, ਉੱਦਾਂ ਕਰੋ, ਉਹ ਮੈਂ ਉਸ ਟਾਈਮ 'ਤੇ ਕੀਤੇ ਪੈਸੇ ਇਨਵੈਸਟ ਐਂਡ ਮੈਂ ਗਵਾਏ। ਮੈਂ ਉਸ ਟਾਈਮ 'ਤੇ ਉਹ ਚੀਜ਼ ਸਿੱਖ ਲਈ ਜਿਹੜੀ ਲੋਕ ਅੱਜ ਦੇ ਟਾਈਮ 'ਤੇ ਕਹਿੰਦੇ ਆ ਵੀ ਤੁਹਾਨੂੰ ਸਮਾਰਟ ਬਣਨ ਦੀ ਲੋੜ ਆ, ਮਲਟੀਪਲ ਇਨਕਮ ਸੋਰਸਿਸ, ਮੈਂ ਉਸ ਟਾਈਮ 'ਤੇ ਕਰਕੇ ਗਵਾ ਵੀ ਦਿੱਤੇ ਪੈਸੇ। ਹਾਲਾਂਕਿ ਮੈਨੂੰ ਕੋਈ ਉਹ ਨਹੀਂ ਸੀਗੀ ਪ੍ਰੋਫੈਸ਼ਨਲ, ਮੈਨੂੰ ਕੋਈ ਸੀਗਾ ਨਹੀਂ ਦੱਸਣ ਵਾਲਾ। ਸੋ ਮੈਂ ਗਲਤ ਚੀਜ਼ਾਂ ਵਿੱਚ ਪੈਸੇ ਲਗਾਏ, ਗਲਤ ਚੀਜ਼ਾਂ ਮਤਲਬ ਇਹ ਨਹੀਂ ਕਰ ਰਿਹਾ ਮੈਂ ਜੂਏ ਖੇਡੇ, ਮੈਂ ਇਹ ਕਹਿ ਰਿਹਾ ਵੀ ਗਲਤ ਕੰਪਨੀ 'ਚ ਪੈਸੇ ਲਗਾਏ, 1-2 ਮਹੀਨੇ ਰਿਟਰਨ ਆਏ, ਉਸ ਤੋਂ ਬਾਅਦ ਤਾਂ ਅਕਾਊਂਟ ਹੀ ਖਤਮ, ਕੰਪਨੀ ਮੈਨੇਜ, ਕੋਈ ਪੈਸਾ ਨਹੀਂ ਆ ਰਿਹਾ, ਕੁਛ ਨਹੀਂ ਹੋ ਰਿਹਾ, ਇੱਦਾਂ ਸੀਗਾ। ਬਟ ਹਾਂ, ਅਗਰ ਮੈਂ ਕਹਾਂ ਕਿ ਜਿਹੜਾ ਮੈਂ ਪਰਸਨ ਕਦੇ ਹੁੰਦਾ ਸੀਗਾ ਇੰਨਾ ਜ਼ਿਆਦਾ ਇੰਟਰੋਵਰਟ, ਸ਼ਾਏ, ਹੈ ਨਾ, ਕਿ ਮਤਲਬ ਮੇਰੇ ਆਪ ਦੇ ਘਰੇ ਮੇਰੇ ਆਪ ਦਾ ਰਿਸ਼ਤੇਦਾਰ ਆਇਆ ਵੀ ਮੇਰੇ ਬਈ ਮੈਂ ਨਹੀਂ ਬਹਿ ਸਕਦਾ ਨਾਲ, ਮੈਨੂੰ ਇੰਨੀ ਜ਼ਿਆਦਾ ਸ਼ਰਮ ਆਉਂਦੀ ਸੀ। ਮੈਂ ਜਾਂਦਾ ਸੀਗਾ, ਠੀਕ ਹੈ, ਨਮਸਤੇ ਕੀਤੀ ਐਂਡ ਚਲੋ ਵਾਪਸ ਆਪਣੇ ਕਮਰੇ 'ਚ, ਉਹ ਵੀ ਮੂੰਹ ਥੱਲੇ ਕਰਕੇ ਨਮਸਤੇ ਕਰਕੇ ਪਰੇ। ਇੰਨੀ ਕਿ ਮੈਂ ਇੰਨਾ ਜ਼ਿਆਦਾ ਸ਼ਾਇਦ ਸੀ, ਇੰਨਾ ਜ਼ਿਆਦਾ ਇੰਟਰੋਵਰਟ ਸੀਗਾ ਵੀ ਮੈਂ ਕਿਸੇ ਨਾਲ ਗੱਲ ਨਹੀਂ ਕਰ ਸਕਦਾ ਸੀ ਖੜੇ ਹੋ ਕੇ। ਸੋ ਇਹ ਮੇਰਾ ਹਿਸਾਬ ਸੀ। ਅਗਰ ਮੈਂ ਉਹੀ ਲਾਈਫ ਨੂੰ ਦੇਖਾਂ ਤਾਂ ਯਾਰ
ਇੱਦਾਂ ਨਹੀਂ ਸੀ ਵੀ ਮੇਰੇ ਨਾਲ ਕਿਸੇ ਨੂੰ ਪ੍ਰੋਬਲਮ ਸੀਗੀ, ਦੈਟ ਵਾਜ਼ ਅਸੈਪਟੇਬਲ, ਦੈਟਸ ਹਾਊ ਆਈ ਵਾਜ਼, ਠੀਕ ਹੈ ਜੀ। ਐਂਡ ਮੈਂ ਉਹਦੇ ਉਸੀ ਲਾਈਫ ਦੇ ਵਿੱਚ ਅੱਗੇ ਪਾਥ ਚੱਲਦਾ ਰਹਿੰਦਾ, ਗਰੋ ਹੁੰਦਾ ਰਹਿੰਦਾ, ਮੇਰੀ ਕੰਪਲੀਟਲੀ ਡਿਫਰੈਂਟ ਲਾਈਫ ਹੁੰਦੀ। ਬਟ ਜਿਹੜੀ ਟੈਕਨੋਲੋਜੀ ਨਾਲ ਮੇਰੀ ਇੰਟਰੋਡਕਸ਼ਨ ਹੋਈ ਜਾਣੇ ਸਾਹਿਲ ਭਾਈ ਦੇ ਕਰਕੇ, ਜਿਹੜੀ ਇੰਟਰਨੈਟ ਦੀ ਦੁਨੀਆ 'ਚ ਪੈਸੇ ਕਮਾਉਣ ਵਾਲੀ ਇੰਟਰੋਡਕਸ਼ਨ ਹੋਈ ਜਾਣੇ ਪੁਲਕਿਤ ਭਾਈ ਦੇ ਕਰਕੇ, ਠੀਕ ਹੈ ਜੀ। ਵੈਸੇ ਤਾਂ ਮੇਰੇ ਤੋਂ ਛੋਟਾ ਬਟ ਭਾਜੀ ਕਹਿ ਕੇ ਇੱਜ਼ਤ ਦੇ ਦਿੰਦੇ ਆਪਾਂ ਵੀ, ਹੈ ਨਾ, ਜਾਣੇ ਬਈ ਆਪਣੀ ਇੰਟਰੋਡਕਸ਼ਨ ਇਸ ਚੀਜ਼ ਨਾਲ ਹੋਈ ਵੀ ਜਿਹਨਾਂ ਆਪਾਂ ਅੱਗੇ ਕਿੰਨਾ ਲਾਈਫ ਆਪਣੀ ਚੇਂਜ ਹੋ ਗਈ ਅੱਗੇ, ਹੈ ਨਾ। ਸੋ ਇਹ ਜਿਹੜੀ ਜਾਣੇ ਚੀਜ਼ਾਂ ਮੈਂ ਨੋਟਿਸ ਕੀਤੀਆਂ ਐਂਡ ਉਹਨਾਂ ਨੂੰ ਫੜ ਕੇ ਬਸ ਮੈਂ ਪਿੱਛੇ ਹੀ ਪੈ ਗਿਆ ਉਹਨਾਂ ਦੇ, ਵੀ ਇਹੀ ਕਰਨੀ, ਹੁਣ ਇੱਦਾਂ ਕਰਨੀ, ਵੀ ਆਹ ਕਿੱਦਾਂ ਹੋ ਸਕਦਾ, ਉਹ ਕਿੱਦਾਂ ਹੋ ਸਕਦਾ, ਸਭ ਕੁਛ ਕੀਤਾ ਅਤੇ ਅੱਜ ਦੇਖ ਲਓ ਕਿੱਥੇ ਖੜ੍ਹੇ ਹਾਂ। ਓਨੈਸਟਲੀ ਮੈਂ ਇੱਦਾਂ ਦੀ ਮੇਰੀ ਫੈਮਿਲੀ ਦੀ ਕਦੀ ਕੋਈ ਪਲੈਨਿੰਗ ਸੀਗੀ ਨਹੀਂ ਬਾਹਰ ਆਉਣ ਵਾਲੀ। ਇਹ ਜਿਹੜੀ ਬਾਹਰ ਆਉਣ ਦਾ ਪਲਾਨ ਜਾਂ ਭਰੋਸਾ ਘਰਦਿਆਂ ਨੂੰ ਹੋਇਆ, ਕੁਛ ਵੀ ਹੋਇਆ, ਹੈ ਨਾ, ਉਹਨਾਂ ਨੂੰ ਲੱਗੇ ਵੀ ਇਹ ਬਾਹਰ ਜਾ ਸਕਦਾ, ਇੰਨਾ ਸਮਝਦਾਰ ਹੈ ਜਾਂ ਇਹ ਮੈਨੇਜ ਕਰ ਲਊਗਾ, ਇਸੇ ਕਰਕੇ ਉਹ ਵੀ ਉਹਨਾਂ ਨੇ ਦੇਖਿਆ ਕਿ ਮੈਂ ਇੰਨਾ ਗਰੋ ਕਰ ਗਿਆ ਲਾਈਫ ਦੇ ਵਿੱਚ, ਹੈ ਨਾ। ਬੀਇੰਗ ਐਨ ਇੰਟਰੋਵਰਟ ਸਿਟਿੰਗ ਔਨ ਯੋਰ ਕੰਪਿਊਟਰ ਐਂਟਾਇਰ ਡੇ, ਹੈ ਨਾ, ਉਸ ਪੁਆਇੰਟ ਤੋਂ ਲੈ ਕੇ ਵੀ ਮੈਂ ਖੁਦ ਬਾਹਰ ਦਿੱਲੀ, ਨੋਇਡਾ, ਗੁੜਗਾਉਂ ਖੁਦ ਮੈਂ ਗਿਆ, ਆਪਣੇ ਪੈਸੇ ਲਾ ਕੇ, ਆਪ ਟਿਕਟਾਂ ਕਰਾ ਕੇ, ਆਪ ਜਾ ਕੇ ਰਿਹਾ, ਆਪ ਹੋਟਲ ਬੁੱਕ ਕੀਤੇ, ਮੈਨ ਦੈਟ ਵਾਜ਼ ਇਨਕ੍ਰੈਡੀਬਲ, ਠੀਕ ਹੈ। ਮੇਰਾ 12ਵੀਂ ਦਾ ਟਾਈਮ ਸੀ। ਅੱਜ ਦੇ ਟਾਈਮ 'ਚ ਜਿਹੜੇ ਬੰਦੇ 12ਵੀਂ 'ਚ ਆਮ ਸ਼ੋਰ ਬਈ ਬੰਦੇ ਤਾਂ ਤਿਆਰ ਹੀ ਹੁੰਦੇ, ਬਟ ਜਿਹੜੇ ਟਾਈਮ ਦੀ ਮੈਂ ਗੱਲ ਕਰ ਰਿਹਾ, ਜ਼ਿਆਦਾ ਪੁਰਾਣਾ ਵੀ ਨਹੀਂ ਆ ਟਾਈਮ, ਬਟ ਹਾਂ ਉਸ ਟਾਈਮ 'ਤੇ ਬਈ ਨਹੀਂ, ਇਟ ਵਾਜ਼ ਨਾਟ ਪਰਮਿਟਡ, ਨਾਟ ਐਵਰੀਬਡੀ ਕੁਡ ਗੋ ਐਂਡ ਡੂ ਦੈਟ, ਠੀਕ ਹੈ ਜੀ। ਨਾ ਇੰਨੀ ਜ਼ਿਆਦਾ ਇੰਟਰਨੈਟ ਦੁਨੀਆ ਬੂਮ ਹੋਈ ਸੀਗੀ। ਇੰਟਰਨੈਟ ਬੇਸਿਕਲੀ ਯੂਟਿਊਬ ਵਾਲੀ ਦੁਨੀਆ ਤਾਂ ਪਿੱਛੇ 2-3 ਸਾਲਾਂ 'ਚ ਹੀ ਬੂਮ ਹੋਈ ਆ, ਠੀਕ ਆ, ਆਪਣੇ ਲੋਕਡਾਊਨ, ਵਰਕ ਫਰੋਮ ਹੋਮ ਐਂਡ ਇਹ ਸਾਰੀ ਚੀਜ਼ਾਂ ਦੇ ਕਰਕੇ। ਬਟ ਹਾਂ ਜਿਹੜੇ ਟਾਈਮ ਦੀ ਮੈਂ ਗੱਲ ਕਰ ਰਿਹਾ, ਇਟ ਵਾਜ਼ ਨਾਟ ਕਾਮਨ, ਠੀਕ ਹੈ ਜੀ। ਆਈ ਥਿੰਕ ਆਈ ਵਾਜ਼ ਦਾ ਵੈਰੀ ਫਸਟ ਵਨ ਜਿਹਨੇ ਆਪਣੇ ਸ਼ਹਿਰ ਦੇ ਵਿੱਚ ਚੀਜ਼ਾਂ ਕੀਤੀਆਂ ਹੋਣੀਆਂ ਇਸ ਲੈਵਲ 'ਤੇ। ਬਟ ਹਾਂ ਮੈਂ ਕੋਈ ਟਾਈਟਲ ਨਹੀਂ ਕਲੇਮ ਕਰ ਰਿਹਾ ਇੱਥੇ, ਮੈਂ ਤੁਹਾਨੂੰ ਸਿਰਫ ਇੰਨਾ ਦੱਸਣਾ ਚਾਹੁੰਦਾ ਵੀ ਛੋਟੇ ਇੰਸੀਡੈਂਟਸ ਹੁੰਦੇ ਆ ਤੁਹਾਡੇ ਲਾਈਫ ਦੇ ਵਿੱਚ, ਡੇਲੀ ਲਾਈਫ ਦੇ ਵਿੱਚ, ਜਿਹੜੇ ਕਿ ਅਗਰ ਤੁਸੀਂ ਧਿਆਨ ਦਿਓ ਸ਼ਾਇਦ ਤੁਹਾਡੇ ਦਿਮਾਗ 'ਚ ਕਲਿੱਕ ਕਰ ਜਾਣ, ਤੁਹਾਨੂੰ ਲੱਗੇ ਕਿ ਬਈ ਦਿਸ ਇਜ਼ ਦਾ ਥਿੰਗ ਜਿਹੜੀ ਮੈਂ ਕਰ ਸਕਦਾ ਜੀ, ਦਿਸ ਇਜ਼ ਮਾਈ ਸਟਰੈਂਥ, ਠੀਕ ਹੈ ਜੀ, ਇਹ ਮੇਰਾ ਪਲੱਸ ਪੁਆਇੰਟ ਹੈ, ਇਹ ਚੀਜ਼ ਨੂੰ ਟਰਾਈ ਕਰਨੀ ਚਾਹੀਦੀ ਇੱਦਾਂ ਉੱਦਾਂ, ਹੈ ਨਾ। ਆਮ ਸ਼ੋਰ ਵੀ ਅੱਜ ਦੇ ਟਾਈਮ 'ਤੇ ਹਜ਼ਾਰੋਂ ਚੀਜ਼ਾਂ ਆ ਚੁੱਕੀਆਂ, ਵੀ ਅੱਜ ਦੇ ਟਾਈਮ 'ਤੇ ਹਰ ਇੱਕ ਘੰਟੇ ਤੁਹਾਨੂੰ ਇੰਟਰਨੈਟ 'ਤੇ ਨਵੀਂ ਚੀਜ਼ ਦਿਖੇਗੀ, ਅਤੇ ਇਟ ਕੈਨ ਬੀ ਵੈਰੀ ਕਨਫਿਊਜ਼ਿੰਗ ਐਂਡ ਕੰਪਲੀਕੇਟਡ ਐਟ ਦ ਸੇਮ ਟਾਈਮ। ਇਹ ਪ੍ਰਿਵਿਲੇਜ ਹੈ ਵੀ ਤੁਹਾਡੇ ਕੋਲ ਇੰਨੇ ਸਾਰੇ ਆਪਸ਼ਨਸ ਆ, ਹੈ ਨਾ, ਅੱਜ ਦੇ ਟਾਈਮ 'ਤੇ ਘਰੇ ਬੈਠੇ, ਬਟ ਕਨਫਿਊਜ਼ਿੰਗ ਵੀ ਬਹੁਤ ਆ, ਕੰਪਲੀਕੇਟਡ ਵੀ ਉਹਦੇ ਕਰਕੇ ਹੋ ਜਾਂਦਾ, ਇੰਨੇ ਸਾਰੇ ਆਪਸ਼ਨਸ ਹੋਣਾ। ਬਟ ਜਿਸ ਵੇਲੇ ਮੈਂ ਸੀ ਉਸ ਵੇਲੇ ਦੇਰ ਵਰ ਨੋ ਆਪਸ਼ਨਸ, ਮੈਂ ਤੁਸੀਂ ਸਕੂਲ ਜਾਓ, ਪੜ੍ਹੋ ਲਿਖੋ, ਜੋਬ ਕਰੋ, ਦੈਟਸ ਇਟ। ਉਸ ਤੋਂ ਬਾਅਦ ਤਾਂ ਕੋਈ ਦੁਨੀਆ ਕਿਸੇ ਨੇ ਦੇਖੀ ਨਹੀਂ ਸੀ, ਨਾ ਕਿਸੇ ਨੇ ਸੁਣੀ ਸੀਗੀ। ਦੇਰ ਵਰ ਵੈਰੀ ਫਿਊ ਆਫ ਅਸ ਜਿਹੜੇ ਚੀਜ਼ਾਂ ਕਰ ਰਹੇ ਸੀਗੇ ਪੰਜਾਬ ਦੇ ਵਿੱਚ, ਐਂਡ ਸਾਡੇ ਘਰਦਿਆਂ ਨੂੰ ਤੱਕ ਭਰੋਸਾ ਨਹੀਂ ਹੁੰਦਾ ਸੀ ਜਦੋਂ ਤੱਕ ਅਕਾਊਂਟ 'ਚ ਪੈਸੇ ਨਹੀਂ ਆਉਂਦੇ ਸੀਗੇ, ਉਹਨਾਂ ਨੂੰ ਲੱਗਦਾ ਨਹੀਂ ਸੀ ਦਿਸ ਇਜ਼ ਐਕਚੁਅਲੀ ਅ ਥਿੰਗ ਅੰਟਿਲ ਯੂ ਮੇਕ ਸਮ ਮਨੀ ਲਾਈਕ ਆਊਟ ਆਫ ਇਟ। ਸੋ ਯਾ ਮੈਂ ਇਸ ਵੀਡੀਓ 'ਚ ਹੀ ਤੁਹਾਨੂੰ ਇੱਕ ਮੈਮਰੀ ਸ਼ੇਅਰ ਕਰਨਾ ਚਾਹੁੰਦਾ ਸੀ। ਬਹੁਤ ਟਾਈਮ ਤੋਂ ਸੀ ਮੇਰੇ ਦਿਮਾਗ 'ਚ ਕਿ ਮੈਂ ਦਾ ਕੁਛ ਸ਼ੇਅਰ ਕਰਾਂਗਾ ਤੁਹਾਡੇ ਨਾਲ, ਬਈ ਤੁਹਾਨੂੰ ਵੀ ਲੱਗੇ ਕਿ ਹਾਂ ਮੈਂ ਵੀ ਉਹੀ ਇਨਸਾਨ ਹਾਂ, ਮੈਂ ਵੀ ਕਦੇ ਇੱਦਾਂ ਹੀ ਬੈਠਾ ਸੀਗਾ, ਮੈਂ ਸੋਚ ਨਹੀਂ ਸਕਦਾ ਸੀ ਮੇਰੀ ਇਹ ਲਾਈਫ ਹੋਏਗੀ। ਐਂਡ ਹੋ ਸਕਦਾ ਵੀ ਤੁਸੀਂ ਵੀ ਇਹ ਚੀਜ਼ ਸੁਣ ਕੇ ਰਿਅਲਾਈਜ਼ ਕਰੋ ਤੁਹਾਡੇ ਵੀ ਡੇਲੀ ਲਾਈਫ 'ਚ ਇੱਦਾਂ ਦੀ ਕੋਈ ਚੀਜ਼ ਹੈ ਜਿਹੜੀ ਕਿ ਤੁਹਾਡੀ ਸਟਰੈਂਥ ਬਣ ਸਕਦੀ ਹੈ, ਤੁਹਾਡਾ ਪ੍ਰੋਫੈਸ਼ਨ, ਤੁਹਾਡਾ ਕਰੀਅਰ, ਤੁਹਾਡਾ ਪੈਸ਼ਨ ਕੁਛ ਬਣ ਸਕਦੇ ਆ। ਸੋ ਯਾ ਹੁਣ ਮੈਂ ਜ਼ਿਆਦਾ ਟਾਈਮ ਨਹੀਂ ਲਾਉਂਗਾ ਐਂਡ ਵੀਡੀਓ ਇੱਥੇ ਹੀ ਕਰ ਦਿੰਦੇ ਐਂਡ ਮਿਲਦੇ ਆਪਾਂ ਅਗਲੀ ਕਿਸੇ ਵੀਡੀਓ 'ਚ, ਤਦ ਤੱਕ ਲਈ ਚੰਗਾ।